ਜੇ ਤੁਸੀਂ ਅਟਲਾਂਟਿਕ ਪ੍ਰੋਵਿੰਸ ਦੇ ਵਿੱਚ ਹੋ ਐਂਡ ਕੰਸਟਰਕਸ਼ਨ ਲਾਈਨ ਦੇ ਵਿੱਚ ਕੰਮ ਕਰ ਰਹੇ ਹੋ ਜਾਂ ਫਿਰ ਕਰਨਾ ਚਾਹੁੰਦੇ ਹੋ ਇਨ ਨੋ ਕੋਡ 75110 ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਤੁਸੀਂ ਨਿਊ ਬਰੰਸਵਿਕ ਵਿੱਚ ਹੋ ਤਾਂ ਤੁਸੀਂ 6 months ਕੰਟੀਨਿਊਅਸ ਫੁੱਲ ਟਾਈਮ ਵਰਕ ਐਕਸਪੀਰੀਅੰਸ ਵਿਦ NB employer plus CLB level 4 plus NB 004 ਫਾਰਮ ਫਰੋਮ your employer ਨਾਲ ਐਲੀਜੀਬਲ ਹੋ ਸਕਦੇ ਹੋ ਇਨ ਨਿਊ ਬਰੰਸਵਿਕ ਸਕਿਲਡ ਵਰਕਰ ਸਟਰੀਮ ਨਿਊ ਬਰੰਸਵਿਕ ਐਕਸਪੀਰੀਅੰਸ ਪਾਥਵੇ। ਜੇ ਤੁਸੀਂ ਨੋਵਾ ਸਕੋਸ਼ੀਆ ਦੇ ਵਿੱਚ ਹੋ ਤਾਂ ਤੁਸੀਂ ਕ੍ਰਿਟੀਕਲ ਵਰਕਰ ਪਾਇਲਟ ਐਂਡ ਆਕੂਪੇਸ਼ਨਸ ਇਨ ਡਿਮਾਂਡ ਦੇ ਵਿੱਚ ਐਲੀਜੀਬਲ ਹੋ ਸਕਦੇ ਹੋ ਵਿਦ 1 year of work experience from anywhere plus CLB level 4 plus NSPNP 200 form from your employer and Nova Scotia skilled worker stream ਦੇ ਵਿੱਚ eligible ਹੋ ਸਕਦੇ ਹੋ with 6 months of continuous full-time work experience with Nova Scotia employer plus CLB level 4 plus NSPNP 200 form from your employer। Then ਜੇ ਤੁਸੀਂ ਪ੍ਰਿੰਸ ਐਡਵਰਡ ਆਇਲੈਂਡ ਦੇ ਵਿੱਚ ਹੋ ਤਾਂ ਤੁਸੀਂ ਕ੍ਰਿਟੀਕਲ ਵਰਕਰ ਸਟਰੀਮ ਦੇ ਵਿੱਚ 6 months PEI employer ਦੇ ਨਾਲ ਕੰਮ ਕਰਕੇ plus CLB level 4 ਲੈ ਕੇ eligible ਹੋ ਸਕਦੇ ਹੋ and 1 year ਦੇ work experience ਜੋ ਕਿ ਕਿਤੋਂ ਵੀ ਹੋ ਸਕਦਾ ਹੈ plus CLB level 4 ਲੈ ਕੇ ਤੁਸੀਂ occupations in demand stream ਦੇ ਵਿੱਚ ਵੀ eligible ਹੋ ਸਕਦੇ ਹੋ। ਸੋ ਇਹ ਆਪਸ਼ਨਸ ਤੁਸੀਂ ਕੰਸੀਡਰ ਕਰ ਸਕਦੇ ਹੋ ਐਂਡ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜਾਂ ਫਿਰ ਸਾਨੂੰ ਕੰਟੈਕਟ ਕਰ ਸਕਦੇ ਹੋ। And please like, save and share this video and stay tuned with us for more videos like this.